ਰਿਸ਼ਤੇਦਾਰ ਸਾਡੇ ਤੇ ਥੁੱਕਣਗੇ। ਕੁਛ ਨਹੀਂ ਮੈਂ ਭਾਈ ਕੁਛ ਨਹੀਂ, ਮੈਂ ਜਾਣੀ ਆ, ਮੈਂ ਜਾਣੀ ਆ, ਤੂੰ ਬੈਠ ਆਪਣੀ ਭਰਜਾਈ ਦਾ ਖਿਆਲ ਰੱਖੀ। ਅੰਮੀ ਝੋਲੀ ਚੁੱਕ ਕੇ ਇਹਦੇ ਅੱਗੇ ਕਰ। ਨਾ ਮੈਂ ਪੁੱਤ ਝੋਲੀ ਨਹੀਂ ਚੁੱਕਣੀ, ਤੈਨੂੰ ਪਤਾ ਸ਼ਰਵਾਨ ਪਾਟੀ ਆ। ਮੈਂ ਚੱਲੀ ਆ, ਖਿਆਲ ਰੱਖੂ। ਮੈਂ ਭਰਾਵਾ ਬੜੀ ਦੂਰੋਂ ਆਈ ਆ, ਰੋਜ਼ ਕਿੰਨੇ ਖਲੋਤਾ ਸੀ, ਪਰ ਮੈਂ ਕਿਹਾ ਮੈਂ ਤੇਰੇ ਨਾਲ ਹੀ ਜਾਣਾ। ਮੇਰੀ ਝੋਲੀ ਦੇ ਵਿੱਚ, ਮੇਰੀ ਝੋਲੀ 'ਚ ਆਪਣਾ ਰਕਸ਼ਾ ਪਾ ਦੇ ਮੇਰਾ। ਮੈਂ ਸਾਰੀ ਜ਼ਿੰਦਗੀ ਤੈਨੂੰ ਦਵਾਵਾ ਦਊਂਗਾ ਬਾਬਾ ਜੀ। ਉਹ ਜਿਹੜੀ ਕਹਿੰਦੀ ਆ ਲਾਹੌਰ ਦੀ ਪਾਵੀ, ਹਾਂ ਮਾਈ ਕੰਮ ਵਾਲੀ, ਉਹਦੀ ਕੁੜੀ ਤੇ ਨੇ ਬੇ ਲਾ ਭਾਈ, ਰਾਣੇ ਨੇ ਜੋ ਕਹਿਤਾ ਸਫੈਦ ਆ ਮੇਰੇ ਆ, ਕੁੜੀ ਮੇਰੀ ਝੋਲੀ 'ਚ ਪਾ ਦੇ। ਤੇਰੀ ਝੋਲੀ ਪਾਟੀ ਆ, ਉਧਰ ਚਲੇ ਜਾ। ਬੇ ਨਾ ਕਦੋਂ ਇੱਕ ਤੋਂ ਨਜ਼ਰ ਇਹ ਕਿ ਤੋਂ ਇਨਕਾਰ ਆ ਇਸ ਵਾਸਤੇ, ਇਹਦੀ ਉਮਰ ਵੱਡੀ ਆ, ਬੱਚੀ ਜਿਹੜੀ 16 ਸਾਲ ਦੀ ਆ। ਬੇ ਭਰਾਵਾ ਉਮਰ ਨਹੀਂ ਵੱਡੀ, ਉਹ ਸਾਡਾ ਗਰਾਮਾਬਾਦ ਦਾ ਪਾਣੀ ਗੰਦਾ ਵਾ, ਉਹ ਗੰਦੇ ਪਾਸੇ ਛੱਡਿਆ। ਫਿਰ ਭਰਾਵਾ ਨਹਿਰੀ ਪਾਣੀ ਦੇ ਨਾਲ ਗੱਡਰਾਂ ਦਾ ਪੈਪ ਰਲਿਆ ਵਾ। ਮੈਂ ਜਦ ਤੈਨੂੰ ਇੱਕ ਵਾਰੀ ਕਹਿਤਾ ਫਿਰ ਸਾਦੇ ਨਾ ਸਮਝਾਈ ਜਾਂਦੀ। ਮੁੰਡਾ ਪਾਣੀ ਪੀਂਦਾ ਬਹੁਤ, ਤਾਂ ਹੀ ਗਾਰਾ ਸਾਰਾ ਤਾਂ ਆਇਆ ਹੋਇਆ। ਇਹ ਇਨਕਾਰ ਆ ਬੇ, ਦੋ ਦਿਨ ਕਾਰਾ ਥੱਲੇ ਬਹਿ ਜਾਣਾ, ਮੁੰਡਾ ਥੱਲੋਂ ਸਹੀ ਆ ਜਾਣਾ। ਉਹ ਤੇ ਆਪਣੇ ਜਵਾਈ ਮਰਨ ਵਾਲੇ ਹੋਏ ਆ, ਓਏ ਥੋੜਾ ਆਰਾਮ ਦੇ ਦੇ। ਅੰਮੀ ਆ ਜਾ, ਇਹ ਨਹੀਂ ਮੰਨਦਾ, ਕਾਫਰ ਆ। ਓਏ ਚੁੱਪ ਕਰ ਬੇ ਤੂੰ, ਜਵਾਨ ਬਚ ਕਰ ਆਪਣੀ। ਮੈਂ ਮਨਾਉਣ ਦਾ ਡਈ ਆ, ਮੈਂ ਉਹਨੂੰ ਚਲੇ ਜਾਣਾ। ਆਪਣੀ ਭਾਣ ਖਾਲੀ, ਆਪਣੀ ਭਾਣ ਜੀ ਦੇ ਦੇ ਫਿਰ ਸੱਤੇ ਹੀ ਟੈਰਾਂ। ਬੇ ਪੁੱਤ ਚੁੱਪ ਕਰ ਜਾ, ਉਹਨੇ ਚਲੇ ਜਾਣਾ ਵਾ, ਚਲੇ ਜਾਣਾ, ਮੈਨੂੰ ਪਤਾ। ਭਰਾ ਮੇਰੇ ਆ, ਮੈਨੂੰ ਮਾਫ ਕਰ ਦੇ, ਦੇਖ ਲੈ। ਮਾਈ ਤੂੰ ਕੁੱਤਾ ਖਾਇਆ ਹੀ ਹੈ, ਤੇਰੀ ਸਮਝ 'ਚ ਗੱਲ ਨਹੀਂ ਆਉਂਦੀ। ਬੇ ਕਦੋਂ ਖਾਦਾ, ਉਹ ਤਾਂ ਗੱਲਾਂ ਕਰਨ ਡਿਆ। ਵੀ ਮੇਰਾ ਮੁੰਡਾ ਕਿ ਵੱਡੀ ਉਮਰ ਦਾ ਲੱਗਦਾ, ਦੱਸ ਮੈਨੂੰ। ਆ ਤਾਂ ਸਿਰ ਵੱਡੇ ਮੁੰਡੇ ਆ ਗਿਆ। ਲਹਿਰਾ ਸ਼ੇਪ ਕਰਨ ਵਾਲੀ ਫਿਰ ਨਹੀਂ ਹੁੰਦੀ ਹੈ। ਮਾ ਚੱਲ, ਕੋਈ ਐਸੀ ਬਾਤ ਨਹੀਂ ਬਰਾਦਰੀ। ਚੁੱਪ ਕਰ ਜਾ ਤੂੰ ਫਿਰ। ਓਏ ਭਾਈ, ਤੈਨੂੰ ਇਹ ਗੱਲ ਆ ਨਾ ਕਿ ਮੇਰੇ ਮੁੰਡੇ ਦੀ ਉਮਰ ਬਹੁਤੀ ਆ। ਹੈ ਵੀ ਚੱਲ ਜੇ ਇਹਦੇ ਮੇਰੇ ਮੁੰਡੇ ਦੀ ਉਮਰ ਬਹੁਤੀ ਆ, ਆ ਮੇਰਾ ਪੁੱਤ ਦੂਜਾ ਛੋਟਾ ਵਾ, ਮੈਂ ਆਉਂਗਾ। ਇਹ ਪੁੱਤ ਚੁੱਪ ਪਹਿਲਾਂ ਅੱਬੀ, ਇਹ ਮੈਂ ਕਹਿ ਜਾ ਵਾ, ਆਪਣੀ ਮਾਂ ਦੀਆਂ ਗੱਲਾਂ ਨਾ ਰੋਕੀ। ਅੱਬੀ ਬਸ ਕਰ, ਖਾਲਾ ਬਸ ਕਰ, ਮੰਗ ਮੇਰੀ ਇਹ, ਪਸੰਦ ਮੈਂ ਕਰਦੀ ਆ, ਤੇ ਤੂੰ ਉਹਦੇ ਨਾਲ ਵਿਆਹ ਕਰਨ ਲੱਗੀ ਇਹਦਾ ਨਹੀਂ। ਸਾਡਾ ਆਇਆ ਗਿਆ ਬਹੁਤ, ਉਹਦੇ ਵਿੱਚ ਮੁੰਡਾ ਸਾਡਾ ਬਗੈਰ ਬੋਟੀ ਤੇ ਜਾਉ, ਕਿੱਡਾ ਬੁਰਾ ਲੱਗੂਗਾ। ਅਜੀਬ, ਇਹ ਕੀ ਹੁੰਦਾ ਪਿਆ? ਅਜੇ ਤੇ ਹੋਣਾ ਵਾ, ਅਜੇ ਤੇ ਗੱਲ ਹੀ ਸ਼ੁਰੂ ਹੋਈ ਆ। ਤੇਰਾ ਖਾਨਾ ਖਰਾਬ ਹੋਵੇ, ਮੈਂ ਮਰ ਜਾਵਾਂਗੀ, ਇਹਦੇ ਨਾਲ ਵਿਆਹ ਨਹੀਂ ਹੁੰਦਾ ਕੀ ਤੇਰਾ? ਮੈਂ ਮੇਰੀ ਅੰਮੀ ਦੀ ਇੱਜ਼ਤ ਦਾ ਮਸਲਾ। ਉਹ ਮਰਿਆ ਮਰਿਆ, ਸਾਨੂੰ ਤੂੰ ਮਾਰ ਦੇਣਾ ਹੈ, ਮੇਰੀ ਅੰਮੀ ਦੀ ਇੱਜ਼ਤ ਦਾ ਮਸਲਾ। ਨਹੀਂ ਖਾਲਾ, ਰਿਸ਼ਤਾ ਨਹੀਂ ਹੋ ਸਕਦਾ ਅਜੀਬ। ਨਹੀਂ ਮੈਂ ਕਹਤਾ ਸੋ ਕਹਤਾ ਨਹੀਂ, ਪਿੰਡ ਦੇ ਕਿਸੇ ਬੰਦੇ ਅੱਗੇ ਮੇਰੀ ਅੰਮੀ ਦੀ ਇੱਜ਼ਤ ਨਹੀਂ ਰਹਿਣੀ। ਮੇਰੇ ਨਾਲ ਧੋਖਾ ਕੀਤਾ ਤੂੰ, ਧੋਖਾ ਦੋ ਵਾਰੀ ਕੀਤਾ ਵਾ, ਧੋਖਾ ਹੋ ਗਿਆ। ਮੈਂ ਕੁਛ ਨਹੀਂ ਹੁੰਦਾ, ਆ ਜਾ ਇੱਥੇ। ਮਾਮਾ ਜੀ ਨਾ ਰਹਿਣਾ ਤੈਨੂੰ ਕਹਿੰਦੀ ਭਈਆ, ਜੇ ਆ ਨਹੀਂ ਦੇਣੀ ਇਹਦੀ ਗੱਲ ਕਰ ਲਓ। ਆ ਤੇਰੀ ਮਾਂ ਦੀ? ਨਹੀਂ ਨਹੀਂ, ਜਿਹੜੀ ਗਈ ਅੰਦਰ ਬਾਜੀ। ਮੈਂ ਮੇਰੀ ਕਾਹਨੂੰ ਆ ਗਿਆ ਨਿਕਾਹ ਦਾ, ਮੈਂ ਨਿਕਾਹ ਖਾ ਬਣਾਵਾਂ ਸੀ, ਆ ਤਾਂ ਭੈਣ ਖਾਵਾਂ। ਫਿਰ ਕਾਹ ਖਾ ਸਾਥ ਭਾਈ ਤੂੰ, ਰਕਸ਼ਾ ਕੋਣ ਦੂਦਾ ਮਾਰ ਗਏ? ਹਾਂਜੀ, ਮਈਤ ਕਿੱਥੇ ਵੇ? ਖੱਬੇ ਹੱਥ ਬੈਠੀ ਹੈ, ਫਟਾਫਟ ਦੱਸੋ ਮੈਂ ਕਿਹੋ ਜਨਾਜ਼ਾ ਪੜਾਉਣ ਜਾਣਾ ਯਾਰ। ਪੜਾਇਆ ਜਾ। ਅੱਛਾ, ਇੱਥੇ ਇਹ ਨੀ ਦੱਸਣਾ ਵੀ ਤੂੰ ਜਨਾਜ਼ੇ ਪੜਾਉਣਾ। ਅੱਛਾ ਹਾਂਜੀ, ਨਿਕਾਹ ਪੜਾਉਣਾ, ਮੁੰਡਾ ਬੜਾ ਡੀਸੈਂਟ ਆ, ਪੜਿਆ ਲਿਖਿਆ, ਸਾਡੇ ਪੂਰੇ ਥੀਏਟਰ 'ਚ ਇਹ ਮੁੰਡਾ ਵਾ। ਨਿਕਾਹ ਪੜਾਉਣਾ? ਆਹੋ। ਤੇ ਪਹਿਲੇ ਦੱਸੋ ਉਹ ਸਾਡੇ ਕੋਲ ਨਿਕਾਹ ਦੂਰ ਪਏ ਆ ਕਿਧਰੇ? ਬੜਾ ਬੜਾ ਕਲਮਾ ਸ਼ਾਹਦ ਇਹਦੇ ਹਲਵੇ ਕੇ ਅੱਗੇ ਬੜੇ। ਅੱਛਾ ਸ਼ਾਦੀ ਏ, ਮੇਰੀ ਮਾਂ ਦੀ ਇੱਜ਼ਤ ਨਹੀਂ ਰਹਿੰਦੀ। ਅੱਛਾ, ਇੱਜ਼ਤ ਹੈ ਕਿੱਥੇ? ਨਾ ਵੇ, ਹੁਣ ਤਾਂ ਇੱਜ਼ਤ ਦੇਖਣ ਵਾਲੀ ਨਹੀਂ। ਹਾਂ ਸ਼ੋ ਸ਼ਾਹਿਆ, ਤੂੰ ਕਿਤੇ ਹੁੰਦਾ 15 ਸਾਲ ਪਹਿਲੇ? ਤੇਰਾ ਦਿਲ ਕਰਨਾ ਸੀ ਉੱਤੇ ਚੌਲ ਪਾ ਖਾਵਾਂ। ਕੁੜੀ ਦੇ 13 ਨਿਆਣੇ ਹੋ ਜਾਣ ਫਿਰ ਉਹ ਕਾਲਾ ਘਰ ਬੜੇ। ਲੋ ਜੀ ਸਾਰੇ ਆ ਗਏ ਨੇ, ਇਜਾਜ਼ਤ ਹੈ? ਅੱਛਾ ਜੀ, ਇਹਨੂੰ ਜਾਣ ਦਿਓ, ਇਹਨੂੰ ਜਾਣ ਦਿਓ, ਰੋਕਿਆ ਕੋਈ ਨਾ।
ਤੇਰੀ ਮਾਂ ਨੂੰ ਆਖਿਆ ਕਿ ਇਹ ਜਿੱਥੇ ਜਾਏਗਾ ਉਹ ਉਹਨਾਂ ਨੂੰ ਵੀ ਫੜਵਾਵਾਂਗੇ ਨਾਲੇ ਨੂੰ ਫੜਵਾਵਾਂਗੇ इज्जत वहा है कि बिस्मिल्लाहिर्रहमानिर्रहीम नकाह शुरू करन तो पहला हाँ जी हाँ जी लाड़े को जेने जेने कुछ लेना देना है हाँ जी हाथ खड़ा कर ले पहले दसो तेरी भैन कटने लोग हलाई जी लो धोखा ना दे जाए प्यो तो मेरे कुंडे वाले वाल पसंद ही आप स्टेटस करनी करवाए गुलीमा जामिया मस्जिद के कोल होना किथे ओ जी दोस्ता हां जी मल्ले दा मस्त सिर्फ दुआ वास्ते बैठा ना तो ते है कौन ए ना मुंडिया ने शराब शुरू पीनी सी एदा परवड़ बणया ए लेके आया बिंदी चल मैं भाई किते कबूल चेक कर तेरे पूरा रजिस्टर च है अच्छा अच्छा हां जी हां जी ले वे दोस्ता जेड़ी रात मसहरी च ओ बाहर नहीं निकाह पढ़ाना वे भाई बेवा औरतों दी शलवार चो नाले कढ़न वाले ओए मां तो आया तू एवें विच बोली नहीं बंदे निकाह पढ़ा मुंडा मेरा काला पिया ते काला पिया चुप कर दे के बंदे ने ना बोलया कर ले ले भाई पढ़ा दोस्तों हां जी निकाह दा मजा सही भैन पेश करनी ने मैं तेनु तोता बड़ा लाउणा ही